ਤੁਸੀਂ ਕਿਉਂ ਵਿਰੋਧ ਕਰਦੇ ਹੋ ਜਿਹੜਾ ਇੱਕ ਵਿਅਕਤੀ ਸਜ਼ਾ ਭੁਗਤ ਚੁੱਕਿਆ ਹੈ ਮਾਨਯੋਗ ਅਦਾਲਤ ਨੇ ਉਸ ਨੂੰ ਸਜ਼ਾ ਦਿੱਤੀ ਆਪਣੀ ਸਜ਼ਾ ਪੂਰੀ ਕਰਨ ਤੋਂ ਬਾਅਦ ਅੱਜ ਵੀ ਉਹ ਜੇਲ੍ਹ ਦੇ ਵਿੱਚ ਬੰਦ ਹੈ ਤੁਸੀਂ ਕਿਉਂ ਵਿਰੋਧ ਕਰਦੇ ਹੋ ਕਿਉਂ ਨਹੀਂ ਬਾਹਰ ਆਉਣਾ ਚਾਹੀਦਾ ਉਹਨਾਂ ਨੂੰ ਇੱਕ ਸੱਪ ਨੂੰ ਜੇਕਰ ਅਸੀਂ ਨਾ ਪਟਾਰੀ ਦੇ ਵਿੱਚ ਬੰਦ ਕਰ ਦਈਏ 10 ਸਾਲ ਬਾਅਦ ਵੀ ਕੱਢੀਏ ਤਾਂ ਉਹ ਸੱਪ ਡੰਗ ਹੀ ਮਾਰੇਗਾ ਨਾ ਕਿ ਉਹ ਅੰਮ੍ਰਿਤ ਦੀ ਵਰਸ਼ਾ ਕਰੇਗਾ ਉਹ ਜ਼ਹਿਰ ਦੀ ਹੀ ਕਰੇਗਾ ਤੁਸੀਂ ਕਿਵੇਂ ਗਾਰੰਟੀ ਚੁੱਕਦੇ ਹੋ ਕਿ ਹਵਾਰਾ ਕੱਲ ਨੂੰ ਜੇਲ੍ਹ ਤੋਂ ਬਾਹਰ ਆ ਜਾਂਦਾ ਸਾਡੇ ਜਿਹੜੀ ਸਾਡੇ ਦੇਸ਼ ਦੀ ਸੁਰੱਖਿਆ ਏਜੰਸੀ ਨੂੰ ਖਤਰਾ ਨਹੀਂ ਹੈ ਆਰਡੀਐਕਸ ਲੈ ਕੇ ਵੱਡੇ ਪੱਧਰ ਤੋਂ ਉਹਨਾਂ ਨੇ ਮੌਜੂਦਾ ਸੀਐਮ ਨਹੀਂ ਮਾਰਿਆ ਹਵਾਰਾ ਤਾਂ ਉਹ ਸੱਪ ਹੈ ਜਿਹੜਾ ਇੱਕ ਸਾਡੇ ਉਸ ਸਮੇਂ ਦੇ ਸਰਦਾਰ ਬਿਆਨ ਸਿੰਘ ਜੀ ਬੱਬਰ ਖਾਸ ਏਜੰਟ ਵੱਡੇ ਨੇ ਬਲਾਵਾ ਸਿੰਘ ਬੱਬਰ ਵਰਗੇ ਜਿਹੜੇ ਪਾਕਿਸਤਾਨ ਦੇ ਵਿੱਚ ਕਿਆ ਉਹਨਾਂ ਦੇ ਇਸ਼ਾਰੇ ਤੇ ਹੋ ਰਿਹਾ ਕਿਆ ਉਹ ਕੁੱਤਾ ਗੁਰਪ੍ਰੀਤ ਵੱਧ ਪੰਨੂ ਜਿਹੜਾ ਵਿਦੇਸ਼ ਦੇ ਵਿੱਚ ਬੈਠਾ ਹੈ ਦਿਨ ਸਾਡੇ ਪੰਜਾਬ ਦੇ ਖਿਲਾਫ ਬੋਲਦਾ ਹੈ ਹਿੰਦੁਸਤਾਨ ਦੇ ਖਿਲਾਫ ਬੋਲਦਾ ਹੈ ਕਿਆ ਉਹਦੇ ਇਸ਼ਾਰੇ ਤੇ ਹੋ ਰਿਹਾ ਕਿੱਥੋਂ ਫੰਡਿੰਗ ਆ ਰਹੀ ਹੈ ਇਹ ਕਿਸਾਨ ਕਿਉਂ ਇੰਟਰਸਟ ਲੈ ਰਹੇ ਹਨ ਕੀ ਇਹ ਕਿਸਾਨਾਂ ਨੇ ਪਹਿਲਾਂ ਜਿਹੜੇ ਮੁੱਦੇ ਚੱਕਿਆ ਕਿਸਾਨੀ ਦੇ ਸਹੀ ਸੀ ਅੱਜ ਅੱਤਵਾਦੀ ਨੂੰ ਛਡਾਉਣ ਦਾ ਸਾਥ ਦੇ ਰਹੇ ਨੇ ਕਿੱਥੋਂ ਦੀ ਪੜਾਈ ਹੈ ਪੰਜਾਬ ਦੀ ਇਹ अतवादियों द्वारा मारे गए क्या किसी के पुत नहीं सन जिन्हें माहौल खराब किया अतवादियों ने कौन जिम्मेवार है उसका नमस्कार वेख रहे हो तुसी पंजाब टीवी प्राइम ते मैं हरकेश सिंह राणा साडा खास प्रोग्राम साडा मंच तुहाडी गल दे विच सारे दर्शकों का एक बार फिर तो स्वागत है ते अज साडे स्टूडियो दे विच साडे नाल गलबात करन दे लई मौजूद ने शिवसेना तो गुरप्रीत लाडी जो कि पंजाब प्रधान शिवसेना हिंद ने सर तुहाडा साडे स्टूडियो च आने लई बहुत बहुत स्वागत है जी इस दे नाल ही साडे नाल सिमरनजीत सिंह मान ने जो कि वाइस प्रधान ने पंजाब शिवसेना हिंद दे सर तुहाडा भी बहुत बहुत स्वागत है जी जिमें कि तुहानूं पता है कि साडा मंच तुहाडी गल दे विच असीं हर बार नवें नवें मेहमानां नूं बुलांदे आ ते अलग अलग मुद्दिआं उत्ते गल करदे आ ते अज दा मुद्दा खास रहिण वाला है क्योंकि अज असीं गल करन जा रहे हां बंदी सिंघां दी जो कि जे असीं गल करिए तां मानयोग अदालत वल्लों उहनां नूं सज़ा सुनाईआं गईआं सन ते उस तों बाद उह अपनी सज़ा पूरीआं कर चुके हन ते अजे तक उह बंदी सिंघ जेलां दे विच बंद ने जिस दे चलदे उह पंजाब दे किसान आगुआं की गल करिए अलग अलग जथेबंदियों की गल करिए उन्हां वल्लों चंडीगढ़ इस वेले अपना प्रोटेस्ट किया जा रहा ताकि बंदी सिंघां नूं छुड़ाया जा सके वधेरे गलबात करांगे साडे नाल सब तो पहला सवाल लैंदे आ असीं गुरप्रीत सिंह लाडी तो गुरप्रीत जी तुसीं क्यों विरोध करदे हो जिहड़ा एक व्यक्ति सज़ा भुगत चुक्या है मानयोग अदालत ने उस नूं सज़ा दित्ती अपनी सज़ा पूरी करन तों बाद अज भी उह जेल दे विच बंद है तुसीं क्यों विरोध करदे हो क्यों नहीं बाहर आना चाहीदा उहनां नूं जय श्री राम वाहेगुरु जी का खालसा श्री वाहेगुरु जी की फतेह देखो मैं सब तो पहला तो एक गल कहांगा कि जिस जिन्होंने तुम बंदी सिंह कह रहे हो वह बंदी सिंह नहीं वह अतवादी सन जिन्हों के कारण पंजाब का साढ़े हिंदुस्तान का बहुत ज्यादा माहौल खराब हो गया जो सिंह सी असल सिंह तो साढ़े 10 गुरु साहबान हुए उन्होंने 4 पुत्र हुए हैं जे इन्हों असी बड़े बड़े अहद्या नवा देंगे तो यह मतलब वह सिंह नहीं सी पर गल है ना जो एक व्यक्ति की असं गल करिए उसने गलती की कतल किया दोष साबित होए पर उस तो बाद उसनु सजा हो जाती है सजा पूरी हो चुकी है सजा पूरी होने तो बाद जो हम समा आ गया कि उन्होंने रिहा किया जाए कितने जथेबंदियां उन्होंने रिहाई की मांग कर रही पर तुम विरोध कर रहे हो अजिहा क्यों देखो जथेबंदियों की गल सुनो सब तो पहला धरना लग्या जिहड़ा दिल्ली किसानी अंदोलन का उत्थे किसान गए असी भी किसानों का जिहड़ा उन्होंने समर्थन दिता कि ठीक है वह जिहड़े बिल है वापस होने चाहिए है ठीक है ईवन के कितने ना कितने बिल किसानों के हक विच भी सन पर जे उन्होंने डूंगी पड़ताल में देखा जाए तो बिल माड़े नहीं सन चलो इन्होंने धरना लाया कोई गल नहीं पर तुसीं अज देखो
ਕਿਸਾਨਾਂ ਨੇ ਆਪਣੀ ਜਿਹੜੀ ਕਿਸਾਨੀ ਪਾਰਟੀ ਹੈ ਉਹਨੂੰ ਅੱਜ ਰਾਜਨੀਤਿਕ ਪਾਰਟੀ ਵੱਲ ਤੋਰ ਰਹੇ ਨੇ। ਕਿਸਾਨ ਜਾ ਕੇ ਕਦੇ ਅੱਤਵਾਦੀ ਨੂੰ ਛਡਾਉਣ ਦੇ ਧਰਨੇ ਲਾ ਰਹੇ, ਕਿਤੇ ਰੈਲੀਆਂ ਕੱਢ ਰਹੇ ਆ। ਇਹਨਾਂ ਦਾ ਜਿਹੜਾ ਮੇਨ ਮਕਸਦ ਸੀ ਇੱਕ ਕਿਸਾਨੀ ਤੱਕ ਸੀ, ਪਰ ਬਹੁਤ ਮਾੜੀ ਗੱਲ ਹੈ ਸਾਡੇ ਪੰਜਾਬ ਦਾ, ਮੈਂ ਇਹੀ ਕਹੂੰਗਾ, ਦੁਰਭਾਗਿਆ ਜਿਹੜਾ ਇਹ ਲੋਕ ਜਿਹੜੇ ਗਲਤ ਪਾਸੇ ਨੂੰ ਚੱਲ ਪਏ ਨੇ। ਤੁਸੀਂ ਦੇਖਿਆ ਪਿਛਲੇ ਦਿਨੀ, ਮੈਂ ਸਾਰੀਆਂ ਮਾਫ਼ ਕਰਨਾ, ਮੈਂ ਸਾਰੀਆਂ ਜਥੇਬੰਦੀਆਂ ਨੂੰ ਨਹੀਂ ਕਹੂੰਗਾ, ਪਰ ਕੁਛ ਜਿਹੜੀਆਂ ਨਿਹੰਗ ਜਥੇਬੰਦੀਆਂ ਉੱਥੇ ਪੁੱਜੀਆਂ ਨੇ ਅੰਦੋਲਨ ਤੇ, ਕਿਵੇਂ ਸਾਡੇ ਬਹਾਦਰ ਪੁਲਿਸ ਅਫਸਰਾਂ ਤੇ ਉਹਨਾਂ ਨੇ ਉੱਥੇ ਜਾ ਕੇ ਘੋੜਿਆਂ ਦੇ ਨਾਲ ਪੰਜਾਬ ਜਾ ਕੇ ਘੋੜੇ ਚਲਾ ਚੜਾ ਰਹੇ ਨੇ, ਕਿਤੇ ਬੈਰੀਗੇਡ ਚੱਕ ਰਹੇ ਨੇ, ਕਿਤੇ ਕਿਰਪਾਨਾਂ ਚਲਾ ਰਹੇ ਨੇ, ਕਿਤੇ ਕਿੰਨਾ ਮਾੜਾ ਕਰ ਰਹੇ ਨੇ। ਪਰ ਜੇਕਰ ਸਾਡਾ ਜਿਹੜਾ ਪੁਲਿਸ ਪ੍ਰਸ਼ਾਸਨ ਸਾਡਾ ਹੈਗਾ ਉਹ ਇਹਨਾਂ ਨੂੰ ਕੋਈ ਕਾਰਵਾਈ ਕਰ ਦਿੰਦੀ, ਜਵਾਬੀ ਕਾਰਵਾਈ ਉੱਥੇ ਸਾਡੀ ਬਹਾਦਰ ਪੁਲਿਸ ਨੂੰ, ਭਾਵੇਂ ਸਾਡੀ ਚੰਡੀਗੜ੍ਹ ਦੀ ਪੁਲਿਸ ਹੈ, ਭਾਵੇਂ ਸਾਡੀ ਪੰਜਾਬ ਦੀ ਬਹਾਦਰ ਪੁਲਿਸ ਹੈ, ਜਿਹਨਾਂ ਅੱਤਵਾਦ ਵਰਗੇ ਜਿਹੜਾ ਇੱਕ ਦੌਰ ਸੀ ਪੰਜਾਬ ਦੇ ਵਿੱਚ ਜਿਹਨੂੰ ਖਤਮ ਕੀਤਾ, ਇਹ ਉਹਨਾਂ ਨੂੰ ਅੱਜ ਮਾੜਾ ਕਹਿ ਰਹੇ ਨੇ। ਪਰ ਅਸੀਂ ਉਸ ਪੁਲਿਸ ਦੀ ਬਦੌਲਤ ਆਪਣੇ ਪੰਜਾਬ ਦੇ ਵਿੱਚ ਅੱਜ ਖੁੱਲੀ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ। ਉਹ ਕਿੰਨੀ ਮਾੜੀ ਗੱਲ ਹੈ ਕਿ ਘੋੜੇ ਚਲਾ ਚੜਾ ਕੇ ਤੇ ਜਿੰਨੇ ਇਹਨਾਂ ਨੇ ਨੌਜਵਾਨਾਂ ਨੇ ਜਿਹੜੇ ਇਹਨਾਂ ਨੇ ਜਿਹੜੇ ISI ਦੇ ਇਸ਼ਾਰੇ ਤੇ ਕੰਮ ਕਰ ਰਹੇ ਨੇ, ਪੰਜਾਬ ਨੂੰ ਸਾਡੇ ਹਿੰਦੁਸਤਾਨ ਨੂੰ ਤੋੜਨ ਦੀਆਂ ਗੱਲਾਂ ਕਰ ਰਹੇ ਨੇ ਤੇ ਮਾਹੌਲ ਖਰਾਬ ਕਰ ਰਹੇ ਨੇ ਉਹ ਜਾ ਕੇ ਲੋਕ, ਕਿੰਨੀ ਮਾੜੀ ਗੱਲ ਹੈ ਪੁਲਿਸ ਦੇ ਨਾਲ ਕਿਹੋ ਜਿਹਾ ਵਿਹਾਰ ਕਰ ਰਹੇ ਨੇ। ਪਰ ਇਹ ਤਾਂ ਗੱਲ ਕਰ ਰਹੇ ਹੋ ਤੁਸੀਂ ਜਥੇਬੰਦੀਆਂ ਦੀ ਜੋ ਕਿ ਕਿਸਾਨ ਦੇ ਨਾਲ ਜੁੜੀਆਂ ਨੇ, ਕਿਸਾਨ ਜਥੇਬੰਦੀਆਂ ਨੇ ਜਾਂ ਹੋਰ ਜਥੇਬੰਦੀਆਂ ਨੇ, ਪਰ ਕੁਐਸਚਨ ਸਾਡਾ ਅਜੇ ਵੀ ਉਹੀ ਹੈ ਜੋ ਬੰਦੀ ਸਿੰਘਾਂ ਦੀ ਗੱਲ ਕਰ ਰਹੇ ਆ, ਜਿਨ੍ਹਾਂ ਵਾਸਤੇ ਇਹਨਾਂ ਸੰਘਰਸ਼ ਕੀਤਾ ਜਾ ਰਿਹਾ ਹੈ, ਲੋਕ ਕਹਿ ਰਹੇ ਨੇ ਕਿ ਉਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੂੰ ਛੁੱਟਣਾ ਚਾਹੀਦਾ, ਤੁਸੀਂ ਅੱਜ ਵੀ ਵਿਰੋਧ ਹੀ ਕਰ ਰਹੇ ਹੋ। ਦੇਖੋ ਜਦੋਂ ਜਿਸ ਵਕਤ ਇੱਕ ਟਾਈਮ ਸੀਗਾ ਹਵਾਰਾ ਜੇਲ੍ਹ ਤੋਂ ਭੱਜਿਆ ਸੀ, ਵੜਿਆ ਜੇਲ੍ਹ ਤੋਂ ਸੁਰੰਗ ਪੱਟ ਕੇ ਭੱਜਿਆ ਸੀ, ਉਸ ਟਾਈਮ ਚਲੋ ਮੈਂ ਕਹਿੰਦਾ ਕਿਤੇ ਨਾ ਕਿਤੇ ਟਾਈਮ ਇਹਦੇ ਕੋਲ ਸੀਗਾ, ਜੇ ਭੱਜਿਆ ਸੀ ਆਪਣਾ ਕਿਤੇ ਦੂਰ ਚਲਿਆ ਜਾਂਦਾ ਜਾਂ ਕੁਛ ਵੀ ਆਪਣਾ ਕਰਦਾ, ਪਰ ਇਹਨਾਂ ਆ ਕੇ ਆਪਣੇ ਉਹੀ ਰੰਗ ਦਿਖਾਏ। ਇੱਕ ਸੱਪ ਨੂੰ ਜੇਕਰ ਅਸੀਂ ਨਾ ਪਟਾਰੀ ਦੇ ਵਿੱਚ ਬੰਦ ਕਰ ਦਈਏ 10 ਸਾਲ ਬਾਅਦ ਵੀ ਕੱਢੀਏ ਤਾਂ ਉਹ ਸੱਪ ਡੰਗ ਹੀ ਮਾਰੇਗਾ, ਨਾ ਕਿ ਉਹ ਅੰਮ੍ਰਿਤ ਦੀ ਵਰਸਾ ਕਰੇਗਾ, ਉਹ ਜ਼ਹਿਰ ਦੀ ਹੀ ਕਰੇਗਾ। ਤੁਸੀਂ ਕਿਵੇਂ ਗਾਰੰਟੀ ਚੁੱਕਦੇ ਹੋ ਕਿ ਹਵਾਰਾ ਕੱਲ ਨੂੰ ਜੇਲ੍ਹ ਤੋਂ ਬਾਹਰ ਆ ਜਾਂਦਾ, ਸਾਡੇ ਜਿਹੜੀ ਸਾਡੇ ਦੇਸ਼ ਦੀ ਸੁਰੱਖਿਆ ਏਜੰਸੀ ਉਹਨਾਂ ਨੂੰ ਖਤਰਾ ਨਹੀਂ ਹੈ, ਉਹ ਜੇਲ੍ਹ ਦੇ ਵਿੱਚ ਬੈਠਾ ਤਾਂ ਵੀ ਸਾਡੇ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਗੁੰਮਰਾਹ ਹੋ ਚੁੱਕੇ ਨੇ, ਦੇਖੋ ਚੰਡੀਗੜ੍ਹ ਬਾਰਡਰ ਤੇ ਦੇਖੋ ਕਿਵੇਂ ਕਿੰਨਾ ਜ਼ਿਆਦਾ ਮਾਹੌਲ ਖਰਾਬ ਕਰਤਾ ਸਾਡੇ ਪੰਜਾਬੀਆਂ ਨੇ, ਜਿਹੜਾ ਬਹਾਦਰ ਸਾਡਿਆਂ ਨੂੰ ਕਿਸਾਨ ਬਹੁਤ ਇੱਕ ਬਹਾਦਰ ਜਿਹੜਾ ਪੰਜਾਬੀ ਮੰਨੇ ਜਾਂਦੇ ਸੀ, ਅੱਜ ਉਹਨਾਂ ਨੂੰ ਕਿੰਨੀ ਸ਼ਰਮ ਸਾਨੂੰ ਚੱਕਣੀ ਪੈ ਰਹੀ ਹੈ ਕਿ ਉਹ ਲੋਕ ਕਿਹੋ ਜਿਹੇ ਕੰਮ ਕਰ ਰਹੇ ਨੇ, ਜਾ ਕੇ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲੈ ਰਹੇ ਨੇ। ਜੇ ਪੁਲਿਸ ਕੋਈ ਐਕਸ਼ਨ ਚੱਕ ਦੀ ਕਰਦੀ ਹੈ ਤਾਂ ਪੁਲਿਸ ਨੂੰ ਮਾੜਾ ਕਹਿ ਦਿੰਦਾ, ਪਰ ਜਿਹੜੀ ਸਾਡੀ ਪੰਜਾਬ ਦੀ ਪੁਲਿਸ, ਬਹਾਦਰ ਪੁਲਿਸ ਜਿਹੜੀ ਸਾਡੀ ਹੈਗੀ ਆ, ਜਿੰਨਾ ਉਹਨਾਂ ਲਾ ਐਂਡ ਆਰਡਰ ਮੇਨਟੇਨ ਜਿਹੜਾ ਸਾਰਾ ਕੀਤਾ ਹੋਇਆ ਇਹਨਾਂ ਨੇ, ਮੈਂ ਕਹਿੰਦਾ ਸਾਡੀ ਪੰਜਾਬ ਦੀ ਪੁਲਿਸ ਵਰਗੀ ਪੁਲਿਸ ਕਿਤੇ ਨਹੀਂ ਹੈ ਸਾਡੀ। ਲਾਡੀ ਜੀ ਤੁਹਾਡਾ ਦਾਵਾ ਕਰ ਰਹੇ ਹੋ ਤੁਸੀਂ, ਇਸ ਨੂੰ ਅਸੀਂ ਕਿੱਦਾਂ ਮੰਨ ਲਈਏ, ਕਿਉਂਕਿ ਜੋ ਗਲਤੀਆਂ ਕੀਤੀਆਂ ਉਸ ਦੀ ਤਾਂ ਸਜ਼ਾ ਹੋ ਚੁੱਕੀ ਹੈ, ਤੇ ਤੁਸੀਂ ਕਹਿ ਰਹੇ ਹੋ ਕਿ ਬਾਹਰ ਆ ਕੇ ਇਸ ਤਰ੍ਹਾਂ ਕਰ ਦੋਗੇ ਫਿਰ ਤੋਂ ਇਹ ਕਰ ਦੇਣਗੇ। ਦੇਖੋ ਕਿਹੜੇ ਤੁਸੀਂ ਇੱਕ ਗੱਲ ਇਹ ਵੀ ਦੇਖੋ ਨਾ, ਇਹਨਾਂ ਤੇ ਜਿਹੜਾ NSA ਲੱਗਿਆ ਹੋਇਆ, ਨੈਸ਼ਨਲ ਸਿਕਿਉਰਿਟੀ ਜਿਹੜਾ ਇੱਕ ਇਹਨਾਂ ਤੇ ਲੱਗਿਆ ਹੋਇਆ ਐਕਟ ਲੱਗਿਆ ਹੋਇਆ, ਠੀਕ ਹੈ ਜੀ, ਜਦੋਂ ਇਹ ਬਾਹਰ ਆਂਦੇ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਸਾਡੇ ਦੇਸ਼ ਨੂੰ ਨਹੀਂ ਖਤਰਾ? ਇਹਨਾਂ ਜਿਹੜੀ ਸੁਰੱਖਿਆ ਏਜੰਸੀ ਨੂੰ ਕਿਉਂ ਖਤਰਾ ਨਹੀਂ ਦੀ? ਇਹਨਾਂ ਨੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਉਹ ਲੋਕ, ਤਾਂ ਵੀ ਇਹਨਾਂ ਬੁਰਾ ਇਹਨਾਂ ਨੇ ਮਾਹੌਲ ਪੈਦਾ ਕਰ ਦਿੱਤਾ ਚੰਡੀਗੜ੍ਹ ਬਾਰਡਰ ਤੇ, ਜਿਹੜਾ ਦੇਖਣ ਸੁਣਨ ਤੋਂ ਪਰੇ ਹੈ ਸਾਡਾ। ਇੰਨੀ ਸ਼ਰਮ ਮਹਿਸੂਸ ਕਰ ਰਿਹਾ ਮੈਂ ਇਸ ਵਕਤ ਕਿ ਦੇਖੋ ਇਹ ਲੋਕ ਪੁਲਿਸ ਤੇ ਹੱਥ ਚੱਕ ਰਹੇ, ਇਹਨਾਂ ਦਾ ਅਸਲਾ ਤੱਕ ਖੋ ਲਿਆ, ਪਰ ਸਾਡੀ ਮੈਨੂੰ ਸਮਝ ਨਹੀਂ ਆ ਰਹੀ ਕਿੱਥੇ ਸਾਡੀ ਪੁਲਿਸ ਇੰਨੀ ਮਜਬੂਰ ਹੈ ਜਿਹੜਾ ਇਹਨੂੰ ਜਵਾਬ ਨਹੀਂ ਦਿੱਤਾ ਜਾ ਰਿਹਾ। ਮਾਨ ਸਾਹਿਬ ਤੁਹਾਡੇ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜੋ ਬੰਦੀ ਸਿੰਘ ਹੈ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ, ਤੁਹਾਡੇ ਕੀ ਮਾਇਨੇ ਨੇ ਕਿ ਉਹ ਵਿਰੋਧ ਸਹੀ ਹੋ ਰਿਹਾ ਜਾਂ ਨਹੀਂ ਹੋ ਰਿਹਾ, ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ, ਪਰ ਤੁਸੀਂ ਕਿਉਂ ਵਿਰੋਧ ਕਰ ਰਹੇ ਹੋ? ਅਸੀਂ ਉਹ ਦੌਰ ਨਹੀਂ ਦੇਖਣਾ ਚਾਹੁੰਦੇ ਜੋ ਸਾਡੇ 84 ਚ ਸਾਡੇ ਬਜ਼ੁਰਗਾਂ ਨੇ ਦੇਖਿਆ, ਅਸੀਂ ਜੋ ਕਿ ਜਿਹੜੇ ਹੁਣ ਜੇਲ੍ਹਾਂ 'ਚ ਬੰਦ ਪਏ ਨੇ, ਇਹਨਾਂ ਜੇਲ੍ਹਾਂ 'ਚ ਹੀ ਬੰਦ ਰੱਖਿਆ, ਜਿਹੜੀ ਸਰਕਾਰ ਨੂੰ ਇਹ ਅਪੀਲ ਆ ਕਿ ਇਹਨੂੰ ਜੇਲ੍ਹਾਂ 'ਚ ਹੀ ਬੰਦ ਰੱਖਿਆ ਜਾਵੇ, ਵੱਧ ਤੋਂ ਵੱਧ ਇਹਨਾਂ ਸਖ਼ਤ ਤੋਂ ਸਖ਼ਤ ਸਜ਼ਾ ਦਿੱਤੀ ਜਾਵੇ। ਗੁਰਬਲ ਜੀ ਤੁਸੀਂ ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਰਾਮ ਰਹੀਮ ਨੂੰ ਤਾਂ ਪੇਰੋਲ ਮਿਲ ਜਾਂਦੀ ਹੈ, ਪਰ ਇਹ ਬੰਦੀ ਸਿੰਘਾਂ ਨੂੰ ਰਿਹਾਈ ਤੱਕ ਨਹੀਂ ਕੀਤੀ ਜਾਂਦੀ ਜੋ ਸਜ਼ਾ ਭੁਗਤ ਚੁੱਕੇ ਨੇ ਆਪਣੇ? ਦੇਖੋ ਜਿਹੜਾ ਰਾਮ ਰਹੀਮ ਹੈ ਉਹਨੇ ਕੋਈ ਪੰਜਾਬ ਦੇ ਵਿੱਚ ਅੱਤਵਾਦ ਵਰਗਾ ਕਾਲਾ ਦੌਰ ਨਹੀਂ ਪੈਦਾ ਕੀਤਾ, ਨਾ ਉਹ ਇਹਨਾਂ ਅੱਤਵਾਦੀਆਂ ਹਵਾਰੇ ਵਾਂਗ RDX ਲੈ ਕੇ ਵੱਡੇ ਪੱਧਰ ਤੋਂ ਉਹਨਾਂ ਨੇ ਮੌਜੂਦਾ CM ਨਹੀਂ ਮਾਰਿਆ। ਹਵਾਰਾ ਤਾਂ ਉਹ ਸੱਪ ਹੈ ਜਿਹੜਾ ਇੱਕ ਸਾਡੇ ਉਸ ਸਮੇਂ ਦੇ ਸਰਦਾਰ ਬੇਅੰਤ ਸਿੰਘ ਜੀ, ਸ਼ੇਰੇ ਪੰਜਾਬ ਮੁੱਖ ਮੰਤਰੀ, ਜਿਹੜੇ ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਅੱਤਵਾਦ ਦੇ ਕਾਲੇ ਦੌਰ ਤੋਂ ਬਚਾਇਆ, ਇਹਨਾਂ ਨੇ ਹਵਾਰੇ ਤੇੜਾ ਦੇ ਦੇਣਾ, ਜਗਤ ਰਾਜੋਆਣਾ ਹੋ ਗਿਆ, ਇਹਨਾਂ ਸਾਰਿਆਂ ਨੇ ਰਲ ਕੇ ਸਾਡੇ ਮਰਹੂਮ ਸਾਡੇ ਜਿਹੜੇ ਉਸ ਟਾਈਮ ਬੇਅੰਤ ਸਿੰਘ ਜੀ ਸਾਡੇ CM ਪੰਜਾਬ ਸੀਗੇ, ਮੁੱਖ ਮੰਤਰੀ, ਉਹਨਾਂ ਨੂੰ ਮਾਰ ਦਿੱਤਾ। ਇਹ ਕੰਮ ਜਿਹੜਾ ਹੈ, ਸਜ਼ਾਵਾਂ ਦੇਣੀਆਂ ਨਾ ਦੇਣੀਆਂ, ਛੁੱਟੀ ਦੇਣੀ ਨਹੀਂ ਦੇਣੀ, ਇਹ ਮਾਨ ਯੋਗ ਸਾਡੀਆਂ ਅਦਾਲਤਾਂ ਨੇ, ਸਾਡੇ ਕੋਰਟ ਬਣੇ ਹੋਏ ਨੇ, ਉਹਨਾਂ ਨੇ ਦੇਖਣਾ ਕਿ ਕਿਸ ਵਿਅਕਤੀ ਦਾ ਚਾਲ ਚੱਲਣ ਕਿਹੋ ਜਿਹਾ, ਇਹ ਬਾਹਰ ਜਾ ਕੇ ਕਿਹੋ ਜਿਹੇ ਹਾਲਾਤ ਪੈਦਾ ਕਰੇਗਾ, ਇਹਦੇ ਨਾਲ ਕੋਈ ਸਾਡੀ ਸੁਰੱਖਿਆ ਏਜੰਸੀਆਂ ਨੂੰ
खतरा होगा नहीं होगा उस तरीके उस व्यक्ति का चाल चलन देखे जी छुट्टी दी जाती ना कि यह अतवादियों बार्डर से धरने लगा के साडे मुलाजमान से हथियार चक चक के मुलाजमान से हमले करके कदे छुट्टी नहीं दवाई जाती जो ये जिले में बैठे ने कि उन्होंने इन्होंने जो नौजवान साढ़े भीर गुमराह हुए हुए बार्डर से बैठे ने उन्होंने किमें साड़ी पुलिस से हाथ चुकया उ चंडीगढ़ पुलिस से किन्ना ज्यादा माहौल खराब किया जा जिम्मेवार कौन है क्या हवारा है राजो होना है जा इन्हों के जेडे बब्बर खालसा के जो जंट बैठे ने बधावा सिंह बब्बर वर्ग बब्बर खालसा के जंट बैठे ने बधावा सिंह बब्बर वर्ग जो पाकिस्तान क्या उन्होंने इशारे तो हो रहा क्या वो कुत्ता गुरपत बद पल्लू जोड़ा विदेश के बैठा एक दिन साढ़े पंजाब के खिलाफ बोलता है हिंदुस्तान के खिलाफ बोलता है क्या वो इशारे तो हो रहा कितों फंडिंग आ रही है यह किसान क्यों इंट्रस्ट ला रहे हैं इना की किसाना ने पहला जो मुद्दे चक्की किसानी के सही सी अज अतवादी छुटाने का साथ दे रहे हैं कितों की पढ़ाई है पंजाब की यह देखो तुम आप देखो जो अतवादी छुड़ाने लिए एजिटेशन करूंगा गलत तरीके उत्ते जाके उन्होंने जरा धरने लगाऊंगा और इन्हों की सोच की है मानसिकता की है एक अतवादियों वाली है ना जोड़ा एक क्रिमिनल का साथ दूंगा और नैचुरल एक क्रिमिनल होगा वह जी असी गल करिए जो उस टाइम के मुख्यमंत्री सरदार बैद सिंह का कतल होंदा है तो उन्होंने परिवार के जो फिलहाल एम पी ने रवनीत सिंह बिट्टू जो फांसी की सजा इन्हों सुनाई जाती है वो अपील भी करते हैं कि इन्हों माफ कर दिया जाए जो वो परिवार उन्होंने माफ देखो सुनो पहला मेरी गल जो उन्होंने परिवार उन्होंने माफ कर चुकया है ਅਸੀਂ ਕਦੇ ਵੀ ਆਪਣੇ ਵੋਟ ਬੈਂਕ ਲਈ ਜਾਂ ਕਿਸੇ ਹੋਰ ਗੱਲ ਇਹ ਨਹੀਂ ਕਹਾਂਗੇ ਕਿ ਅੱਤਵਾਦੀਆਂ ਨੂੰ ਛੱਡੋ ਅਸੀਂ ਤਾਂ ਕਹਾਂਗੇ ਇਹਨਾਂ ਨੂੰ ਸਖ਼ਤ ਤੋਂ ਸਜ਼ਾ ਦੇ ਕੇ ਇਹਨਾਂ ਨੂੰ ਫਾਂਸੀ ਤੇ ਲਟਕਾਇਆ ਜਾਵੇ ਬੜੇ ਦੁੱਖ ਦੀ ਗੱਲ ਹੈ ਕੱਲ੍ਹ ਦੀ ਤੁਸੀਂ ਦੇਖੀ ਹੋਊਗੀ ਉੱਥੇ ਮੂਸੇ ਵਾਲੇ ਜੀ ਦੇ ਜਿਹੜੀ ਮਾਤਾ ਜੀ ਹੈ ਚਰਨ ਕੌਰ ਜੀ ਉੱਥੇ ਗਏ ਜਦੋਂ ਮੂਸੇ ਵਾਲੇ ਨੂੰ ਗੈਂਗਸਟਰਾਂ ਵੱਲੋਂ ਮਾਰਿਆ ਗਿਆ ਸਾਰਾ ਪੰਜਾਬ ਰੋਇਆ ਸਭ ਨੂੰ ਦੁੱਖ ਹੋਇਆ ਪਰ ਕਿੰਨੇ ਦੁੱਖ ਦੀ ਗੱਲ ਹੈ ਕੱਲ ਉਹ ਮਾਤਾ ਜੀ ਜਿਨ੍ਹਾਂ ਨੇ ਆਪਣਾ ਪੁੱਤਰ ਗਵਾਇਆ ਸੀ ਰੋ ਰਹੇ ਸੀ ਉਹ ਅੱਤਵਾਦੀਆਂ ਨੂੰ ਛਡਾਉਣ ਦੀ ਗੱਲ ਕਰ ਰਹੇ ਨੇ ਜਿਹੜੇ ਅੱਤਵਾਦੀਆਂ ਦੁਆਰਾ ਮਾਰੇ ਗਏ ਸੀ ਕਿਆ ਉਹ ਕਿਸੇ ਦੇ ਪੁੱਤ ਨਹੀਂ ਸਨ ਜਿਹੜਾ ਮਾਹੌਲ ਖਰਾਬ ਕੀਤਾ ਅੱਤਵਾਦੀਆਂ ਨੇ ਕੌਣ ਜ਼ਿੰਮੇਵਾਰ ਹੈ ਉਸਦਾ ਗੁਰਪ੍ਰੀਤ ਜੀ ਅਸੀਂ ਤੁਹਾਡੀ ਗੱਲ ਸੁਣ ਰਹੇ ਹਾਂ ਪਰ ਤੁਸੀਂ ਜੋ ਅਸੀਂ ਜਾਣਨਾ ਚਾਹੁੰਦੇ ਹਾਂ ਇੱਕ ਵਾਰ ਉਹ ਵੀ ਕਲੀਅਰ ਕਰ ਦਿਓ ਤੁਹਾਡਾ ਵਿਰੋਧ ਤਾਂ ਹੈ ਕਾਨੂੰਨ ਸਜ਼ਾ ਸੁਣਾਉਂਦਾ ਹੈ ਜਦੋਂ ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਕਿ ਰਾਮ ਰਹੀਮ ਨੂੰ ਸਜ਼ਾ ਸੁਣਾਈ ਕਾਨੂੰਨ ਨੇ ਉਸ ਨੂੰ ਪੇਰੋਲ ਦੇ ਦਿੱਤੀ ਜਦੋਂ ਕਾਨੂੰਨ ਨੇ ਸਜ਼ਾ ਹੀ ਉਹਨਾਂ ਨੂੰ ਦੇਤੀ ਹੈ ਉਹ ਸਜ਼ਾ ਪੂਰੀ ਕਰ ਚੁੱਕੀ ਹੈ ਤੁਸੀਂ ਉਸ ਗੱਲ ਤੇ ਕਿਉਂ ਨਹੀਂ ਆ ਰਹੇ ਦੇਖੋ ਕਿਉਂ ਨਹੀਂ ਉਹਨਾਂ ਨੂੰ ਛੱਡਣਾ ਚਾਹੀਦਾ ਫਿਰ ਉਹਨਾਂ ਤੇ ਐਕਟ ਲੱਗਿਆ ਹੋਇਆ ਐਨਐਸਏ ਨੈਸ਼ਨਲ ਸਿਕਿਉਰਿਟੀ ਐਕਟ ਜੀ ਕਿਆ ਉਹਦੀ ਕੋਈ ਵੈਲਿਊ ਨਹੀਂ ਹੈ ਤੁਸੀਂ ਕੌਣ ਜ਼ਿੰਮੇਵਾਰੀ ਚੱਕਦਾ ਕਿ ਇਹ ਬਾਹਰ ਆਉਣਗੇ ਇਹਨਾਂ ਦੇ ਨਾਲ ਬਾਹਰ ਆਉਣ ਦੇ ਨਾਲ ਪੰਜਾਬ ਦੁਬਾਰਾ ਉਸ ਕਾਲੇ ਦੌਰ 'ਚ ਨਹੀਂ ਜਾਵੇਗਾ ਜਿਵੇਂ ਦਾ ਦੌਰ ਆਤੰਕਵਾਦੀ ਪਿੰਡਾਂ ਵਾਲੇ ਨੇ ਪੈਦਾ ਕੀਤਾ ਸੀ ਅੱਜ ਇਹ ਲੋਕ ਕਰ ਰਹੇ ਨੇ ਅੱਜ ਉਸਦੇ ਰਾਹ ਤੇ ਚੱਲ ਰਹੇ ਨੇ ਕੁਝ ਚੰਦ ਲੋਕ ਨੇ ਜਿਹੜੇ ਇਹ ਪੰਜਾਬ ਨੂੰ ਸ਼ਰੇਆਮ ਉੱਥੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਰੇ ਲੱਗ ਰਹੇ ਨੇ ਕੁਝ ਚੰਦ ਲੋਕ ਨੇ ਜਿੰਨੇ ਸਰਦਾਰ ਹੈ ਕੋਈ ਨਹੀਂ ਚਾਹੁੰਦਾ ਕਿ ਖਾਲਿਸਤਾਨ ਬਣੇ ਕੁਝ ਚੰਦ ਲੋਕ ਨੇ ਕੁਝ ਫੰਡਿੰਗ ਦੇ ਲਾਲਚ ਕੁਝ ਪੰਜਾਬ ਨੂੰ ਜਿਹੜੇ ਆਪਸੀ ਭਾਈਚਾਰਕ ਸਾਂਝਾ ਉਹਨਾਂ ਨੂੰ ਤੋੜਨ ਦੇ ਲਈ ਜਿਹੜਾ ਆਈਐਸਆਈ ਦੇ ਪੰਨੂ ਵਰਗੇ ਦੇ ਇਸ਼ਾਰਿਆਂ ਤੇ ਜਿਹੜਾ ਬੈਠ ਕੇ ਇਹ ਕੰਮ ਕਰ ਰਹੇ ਨੇ ਅੰਮ੍ਰਿਤਪਾਲ ਵੀ ਖਾਲਿਸਤਾਨ ਦੀ ਮੰਗ ਕਰ ਰਿਹਾ ਜਿਵੇਂ ਤੁਸੀਂ ਕਹਿ ਰਹੇ ਹੋ ਕੋਈ ਸਿੱਖ ਨਹੀਂ ਚਾਹੁੰਦਾ ਕਿ ਖਾਲਿਸਤਾਨ ਬਣੇ ਅੰਮ੍ਰਿਤਪਾਲ ਦਾ ਸ਼ਰਮ ਹੋ ਰਿਹਾ ਕਿ ਖਾਲਿਸਤਾਨ ਹੋਣਾ ਚਾਹੀਦਾ ਦੇਖੋ ਮੰਗਣ ਦਾ ਹੱਕ ਸਭ ਨੂੰ ਹੈ ਲੋਕਤੰਤਰ ਹੈ ਪਰ ਤੁਸੀਂ ਪਹਿਲਾਂ ਇੱਕ ਗੱਲ ਦੱਸੋ ਸਾਡੇ ਮਹਾਰਾਸ਼ਟਰ ਬੰਬੇ ਦੇ ਵਿੱਚ ਕਿ ਸਾਡੀ ਕਿਹੜੀ ਹੈ ਜੀ ਸਟੇਟ ਹੈ ਸਾਡੇ ਹਿੰਦੁਸਤਾਨ ਦੀ ਜਿੱਥੇ ਸਰਦਾਰ ਨਹੀਂ ਬੈਠੇ ਪੰਜਾਬ ਤੋਂ ਵੱਧ ਸਰਦਾਰ ਤਾਂ ਸਾਡੇ ਹੋਰ ਸਟੇਟਾਂ ਦੇ ਬੈਠੇ ਨੇ ਜਿਹੜੇ ਕੋਈ 100 ਕਿੱਲੇ ਜ਼ਮੀਨ ਦਾ ਮਾਲਕ ਹੈ ਕੋਈ 100 ਟਰੱਕ ਦਾ ਮਾਲਕ ਹੈ ਕਿਸੇ ਦੀ ਇੰਡਸਟਰੀ ਜਿਹੜੀ ਆਊਟ ਆਫ ਪੰਜਾਬ ਲੱਗੀਆਂ ਹੋਈਆਂ ਨੇ ਪਹਿਲਾਂ ਉਹਨਾਂ ਨੂੰ ਤਾਂ ਲਿਆਓ ਕਿਆ ਉਹ ਚਾਹੁੰਦੇ ਨੇ ਕੱਲਾ ਅੰਮ੍ਰਿਤਪਾਲ ਦੇ ਚਾਰ ਜਿਹੜੇ ਕੁੱਤੇ ਭੌਂਕਦੇ ਨੇ ਇਹਨਾਂ ਦੇ ਕਹਿਣ ਨਾਲ ਖਾਲਸਾ ਨਹੀਂ ਬਣ ਜਾਣਾ ਕੁਝ ਚੰਦ ਲੋਕ ਨੇ ਫੰਡਿੰਗ ਦੇ ਲਾਲਚ ਦੇ ਵਿੱਚ ਮਾਹੌਲ ਖਰਾਬ ਕਰਨ ਦੇ ਲਾਲਚ ਦੇ ਵਿੱਚ ਮੈਂ ਬਾਰ ਬਾਰ ਕਹਿੰਦਾ ਇਹ ਲੋਕਾਂ ਦਾ ਕੰਮੇ ਇੱਕ ਹੈ ਜਾਂ ਫੰਡਿੰਗ ਜਾਂ ਮਾਹੌਲ ਖਰਾਬ ਕਰਨਾ ਇਹ ਆਈਐਸਆਈ ਦੇ ਪੰਨੂ ਵਰਗੇ ਕੁੱਤਿਆਂ ਦੇ ਇਸ਼ਾਰਿਆਂ ਤੇ ਜਿਹੜਾ ਇਹ ਸਾਰੇ ਕੰਮ ਹੋ ਰਹੇ ਨੇ ਗੁਰਪ੍ਰੀਤ ਜੀ ਜੇ ਤੁਸੀਂ ਗੱਲ ਕਰ ਰਹੇ ਹੋ ਕਿ ਬੰਦੀ ਸਿੰਘ ਨਹੀਂ ਛੁੱਟਣੇ ਚਾਹੀਦੇ ਪਰ ਦੂਜੇ ਪਾਸੇ ਤੁਸੀਂ ਮੰਗ ਵੀ ਕਰ ਰਹੇ ਹੋ ਕਿ ਜਿਹੜੇ ਪੁਲਿਸ ਮੁਲਾਜ਼ਮ ਜਿਨ੍ਹਾਂ ਤੇ ਚਾਰਜਸ ਲੱਗੇ ਨੇ ਜੇਲ੍ਹਾਂ ਦੇ ਵਿੱਚ ਬੰਦ ਆ ਉਹਨਾਂ ਦੀ ਰਾਏ ਦੀ ਕਿਉਂ ਮੰਗ ਕਰ ਰਹੇ ਹੋ ਤੁਸੀਂ ਜਿਹੜੇ ਪੁਲਿਸ ਮੁਲਾਜ਼ਮ ਸੀ ਅੱਜ ਉਹਨਾਂ ਤੇ ਜਿਹੜੇ ਝੂਠੇ ਕੇਸ ਬਣਾ ਕੇ ਜਿਨ੍ਹਾਂ ਨੇ ਅਤਵਾਦ ਦਾ ਕਾਲਾ ਦੌਰ ਪੰਜਾਬ ਦੇ ਵਿੱਚੋਂ ਖਤਮ ਕੀਤਾ
उन्होंने झूठे जिहड़े मुकदमे बना के असली बंदी सिंह मैं उन्होंने मानता जिन्होंने देश की एकता खंडता लड़े जो देश को नुकसान पहुंचाने वाले ताकत से उन्होंने खिलाफ लड़े असली बंदी सिंह वो सन उन्होंने झूठे मुकदमे देकर जेल च बंद कर दिता। आने वाले टाइम के अफसर है जोड़ा योजे अतवादियों नठने तैयार होगा क्योंकि उन्होंने देख लिया कि साढ़े अफसर के झूठे मुकदमे हो गए। सो असी आने वाली जी मार्च के पहले हफ्ते है साडे पार्टी अध्यक्ष निशांत शर्मा जी असी सब ने यह फैसला लिया कि असी एक दिल्ली तो कश्मीर तक जिहड़ा एक यात्रा कढ़ांगे उहदे विच असी जेलां दे विच पुलिस जिहड़े साडे पुलिस कर्मचारी बहादुर पुलिस अफसर बंद ने उन्हां नूं छडाउण लई असी एक बहुत वड्डी यात्रा कढ़ांगे और उह जिहड़े साडे अफसर ने उहनां तों जेलां तों असी बाहर कढ़ा के हटांगे। तुसी देखो साडे जिहड़ा बॉम्बे दे विच इक कसार द्वारा एक अटैक कीता गिआ सी मानजोग कोर्ट ने उन्होंने फांसी की सजा सुनाई। अफजल गुरु ने जो बंब धमाके किए उन्होंने फांसी की सजा सुनाई। क्या फिर तो लोग कल यह भी कहेंगे कि इन्होंने रिहा करो? क्या जिन्हें बंद ने निर्दोष लोग इन्ने मारे ने क्या उन्होंने माफ करना चाहिए? ये तो जिदा पुत जिदा प्यो इस दुनिया तो गया उस अतवाद के काले दौर के कदे उन्होंने लोगों को घर जाके पुछो। मैं अपने पत्रकार वीर भी यह बेनती करा कि उन्होंने लोगों के घर जाओ कि अपना जरा गुजारा कर रहे हैं किमें रह रहे हैं उन्होंने की तरीका उन्होंने इनकम सोर्स की है। किसी मेरे भरा ने अज तक पत्रकार ने खबर नहीं दिखाई पर इन अतवादियों जिन्होंने माहौल खराब किया उन्होंने हीरो बना बना के पेश कर रहे हैं जो कि बहुत माड़ी गल। तुसीं देखो कुछ समय पहला सिमरनजीत सिंह मान द्वारा जिहड़ा हैगा साडे पंजाब दे जो असल हीरो सी जो रियल हीरो सी जिन्होंने पूरा देश हीरो मानदा देश विदेश भी हीरो मानदा उन्होंने शहीद आजम सरदार भगत सिंह जी पर सिमरनजीत सिंह मान द्वारा उन्होंने एक अतवादी कहा गया जिन्हां दी वजह दे नाल असीं आजाद मुल्क दे विच असीं साह लै रहे हां अज उन्होंने अतवादी कहा पर उत्ते किसे भी जथेबंदी वालों कह लो किसी व्यक्ति वालों कह लो उहदा विरोध नहीं किया गया। क्यों उत्थे की फंडिंग नहीं होनी सी फंडिंग दा लालच सी बिक फंडिंग सानू नहीं होनी उत्थे तो विरोध नहीं करना सी। सो देखो जिहड़े ए अतवादियों नू छडाउण दीआं गल्लां करदे ने इह सब फंडिंग दा काम है उत्थे जिहड़ा विदेशों तों पैसा आ रिहा जिहड़े साडे जिन्ने एंटी नेशन साडे बैठे ने जिहड़े विदेशां दे विच भावें पन्नू है भावें बधावा सिंह बब्बर है भावें कोई भी है वह लोग उत्थों फंडिंग करदे ने तां इह जिहड़ा धरनिआं दा रूप इहनां नू दित्ता जांदा अतवादियों नू छडाउण नू। जी तुसीं गल कीती कसार दी तुसीं गल कीती अफजल गुरु दी उन्होंने पिछे पंजाब दे विच खंड वाला कोई नहीं सी पर बद्दी सिंघां दे लई संघर्ष लगातार तेज हुंदा जा रहा है तुहाडी अगली रणनीति हुण की होएगी? फिर असीं जिहड़ा इहो जिहे अतवादियों नूं छडाउण नूं आए दिन जिहड़ियां है ये धरने लगाए जा रहे ने उत्थे अपने शक्ति प्रदर्शन दिखाए जा रहे ने गलत तरीके दे नाल जिहड़ा साडी पुलिस ते मुकाबला बराबर कर रहे ने बैरीगेड तोड़ रहे ने धक्के दे नाल मानजोग सीएम साहब दे जिहड़े कोठी वल नूं जा रहे ने साडी जिहड़ी बहादुर पुलिस है उहनूं रोक रही है यह नहीं रुक रहे पर जे पुलिस अगे कोई एक्शन करदी है तां इन्हां ने उसे टाइम बह जाणा कि साडे नाल धक्का हो रहा जदों कि धक्का इह लोक कर रहे ने। सो असीं आउण वाले होले महल्ले ते असीं जिहड़ी अपनी पार्टी शिवसेना हिंद वालों सियासी कॉन्फ्रेंस करांगे जिहदे विच असीं पूरे अपने हिंदू संगठनां नूं नाल लैके चलांगे जिहड़े पंजाब दे हालात खराब हो रहे ने इहो जे लोक जिहड़े गलत आंसर पंजाब दा माहौल खराब कर रहे ने उन्होंने लत पाउण लई अते जो गलत जिहड़े विदेशां बैठे अतवादी फंडिंग करके पंजाब दा माहौल खराब कर रहे ने उन्होंने असीं जेलां तक पहुंचाउण लई होले महल्ले ते सियासी कॉन्फ्रेंस करांगे उहदे विच जिहड़ा साडा जिहड़ा सारा उत्थे असीं अपना दस्सांगे अपनी पार्टी दा असीं की कर रहे हां। हिंदुस्तान की पंजाब की आपसी भाईचारक सांझा देश की एकता खंडता दी गल्लां करांगे इहो जे अतवादियों दे विरुद्ध गल्लां करांगे जदों बाकी पार्टियां जिहड़ी उत्थे अनुमति मिल जांदी है तां शिवसेना नूं क्यों नहीं मिलेगी? असीं मानजोग डीसी साहब तो मानजोग सीएम साहब तो मंग करांगे कि सानूं जिहड़ी उत्थे सियासी कॉन्फ्रेंस करन दी इजाजत नूं अग्गे दित्ती जावे। ते इह सीगे साडे नाल अज गुरप्रीत लाडी ते इहनां दे नाल सिमरजीत सिंह मानजोग के विशेष तौर ते अज साडे स्टूडियो दे विच पहुंचे ते बंदी सिंघां दे मुद्दे उत्ते इहनां दे की विचार ने उह असीं अपने दर्शकां दे नाल सांझे कीते ने कि आखिर क्यों इहनां वल्लों विरोध कीता जा रिहा है कि बंदी सिंह नहीं बाहर आने चाहीदे ते इन्हां दी इस बारे की रणनीति है। इसी तरह साडा प्रोग्राम लगातार जारी रहेगा अगली बार
नवे मेहमान के नाल तुहाडे नाल मुलाकात करावांगे, पर फिलहाल साडे नाल जुड़न दे लई गुरप्रीत लाठी जी तुहाडा बहुत बहुत धन्यवाद, ते सिमरजीत सिंह मान जी तुहाडा भी बहुत बहुत धन्यवाद।